इस वेले अमृतसर शहर की सब तो वड्डी समस्या है ट्रैफिक जाम की समस्या। तो हर कोई इस समस्या तो निजात पाण वास्ते हाथ पैर मारदा है, पर लगातार ये समस्या जिहड़ी कि विकराल रूप धारण करती जा रही है। तो इस संबंध में DCP परमिंदर सिंह भंडाल वालों एक मीटिंग की गई है। तो उस मीटिंग में की जागरूकता वास्ते लोगों को अपील की गई, गलबात कर लें DCP परमिंदर सिंह भंडाल। भंडाल साहब, एक वड्डी समस्या है जी जिहड़ी कि ट्रैफिक कंजैक्शन की, और जो लोग घरों निकलते हैं तो उन्होंने माइंड में यही होंगे भी ये 10 मिनट का सफ़र है, 1 घंटा लग जाएगा। देखो जी, ये पिछले कुछ टाइम तो शहर की समस्या सी, उस कुछ प्रॉब्लम ये भी साढ़े को मुलाजम भी घट सके, तो शहर के पेंट बहुत ज़्यादा सी, गड्डिया के बहुत ज़्यादा वाधा हो गया सी, कुछ पिछे जे ठंड होने कारण हर बंदा जिहड़ा गड्डी दे उत्ते जांदा सी। लेकिन असी उहदे विच हुण जिहड़ा आ इहदे विच पुलिस का काफ़ी वाधा किया। मैं तुहानूं दसना चाहुंदा कि करीब साढ़े को 500 बंदा जिहड़ा आ पुलिस दे विच आ गया, ट्रैफिक पुलिस दे विच, और नाल असी उहदे विच 6 इंस्पैक्टर फील्ड में लाते आ। पहला साढ़े ना असी सिर्फ 150 तो 200 बंदे का काम चलाते, इस करके साढ़े को 3 गुणा बंदे वध गए ने, साढ़े को ऑफिसर आ गए ने, बाद साढ़े ACP साहबान अगे एक काम करता, हूँ साढ़े को 3 होर आ गए ने एड। इस करके असी इनू 3 जोनों के वंड दिता। हर जोन के जिहड़ा ACPO का इंचार्ज, वो 2 इंस्पैक्टर नाल, वो करीब 100-125 बंदा नाल होगा। और आने वाले दिनों के असी इन्हों एक टारगेट दे दिता है कि तुसी आ 3 दिन देते, हर पब्लिक दे बंदियां नूं देते, तुहाडे थ्रू सारे लोगों को अपील कर दी है कि आने वाले 3 दिन के अपनी दुकान के बाहर जिहड़ा समान उन्हों अंदर रखना शुरू कर दिओ। रोड के बिल्कुल नहीं समान रखना, जो जैलो लाइन दिती गई उत्थे अपनी गड्डियां उहदे अंदर होनियां चाहीदियां, चाहे कितें होटल बनिया होटल की जिहड़ी पार्किंग पूरी अवेल करो, ना कि रोड वरतना। इस तरह जिहड़े स्कूल बने ने रोडां ते, स्कूल वालिआं नूं भी इन्हां नूं फिर भी इन्हां नूं एजुकेट करन लई साडी एजुकेशन जिहड़ी टीम आ उह इन्हां दे स्कूलां दे विच, कॉलेजां दे विच, होटलों के, और खासकर जिहड़ियां टैक्सी ड्राइवर ने इन्हां दे उत्ते सारा जिहड़ियां उह टीम अपना वर्क कर रही आ। और असी इन्हां दे उत्ते हुण आउण वाले 2-3 दिन दे विच साडे ACP साहबान जिहड़े आ आपां अपने एरिए वाइज इन्हां दे जाके मीटिंगां करनगे, मोहतबरां नाल मीटिंग करके उस तों बाद मंडे तों असी इह स्टार्ट कर रहे हां कारपोरेशन नूं नाल लै के। जिस रोड दे उत्ते भी कोई समान पिया आ उहनूं असी सारिआं नूं इक वारी वार्निंग दे के चुका देंगे, उस तों बाद जे सैकंड टाइम कोई रखदा पाया गया फिर वो जी कार्रवाई होगी, समान भी जब्त करांगे और कार्रवाई भी करांगे। साहब काफ़ी समा हो गया तुहानूं वी इत्थे, तुहाडी पोस्टिंग है, तुसीं की कारण मानदे हो, बेसिक कारण की ने, मुढले कारण की ने अमृतसर विच जिहड़ा कि ट्रैफिक जाम रहिंदा? देखो इहदे विच मैं कहना चाहुंदा, मैं आम देखिया कि एक दुकानदार आ उहने अपना समान भी दुकान के बाहर ला लिया, सैकंड वो अपने दुकान के बाहर एक रेहड़ी भी ला रहा, वह मतलब कुछ पैसों की खातर, और उन्होंने देखो देखी नाल दा होर अगे करके ला रहा। जदों आपां सारिआं नूं एक टारगेट देता भी कोई भी बंदा अगे नहीं करेगा, तो ना कोई किसी को कोई जो सिफारिश पाँगा कुछ का ना वो मनी जाऊगी। इस करके गवर्नमेंट वालों ये दस्या गया भी आप अमृतसर शहर की ट्रैफिक ठीक करनी आ, लोग इतों इस ट्रैफिक तो दुखी हो रहे थे, इस करके सारे सहयोग के नाल इनू हुण आपां जिहड़ा आ इनू वधिया ट्रैफिक का रूप देना, तां जो कि जिहड़े बाहरों लोग आउंदे आम शहरों के उही शहरवासी रोज़ घूमते आ, पर साडा शहर तो इन्ना खुशकिस्मत आ कि साडे तों पूरे वर्ल्ड के लोग आउंदे आ। इस करके असीं अपने शहर नूं होर भी वधिया बनाउणा, और सारे दुकानदार होटल रेस्टोरेंट स्कूल इन्हों का असी सहयोग लेना और रल के असी यदा हल कढ़ना। डीसी साहब, एक वड्डी समस्या जिहड़ी कि आटोज़ की समस्या, क्योंकि आटो बेतहाशा हो गए हैं, बहुत वड्डी गिनती है, और दूसरी गिनती जिहड़ी कि अनरजिस्टर्ड ने, जिहड़े कि जिन्हों की ई आटो रिक्शा कह दें आपां, उहदे बारे की करना? इन्हां दी भी असी पूरी समीक्षा कर रहे हैं, जिहड़े ते आटो प्रॉपर चैनल दे विच चलणगे उह रखांगे जो उहदे कानून मुताबक होणगे, जिहड़े इस तों अलावा होणगे उहनां ते असी हुण पूरी सख्ती करांगे आउण वाले दिनां 'च। इह बिना मतलब तों पोल्यूशन फैलाउणा जां बिना उहनां नूं जिन्हां नूं कोई कॉमन सेंस नहीं गी किस तरह चलाउणा कित्थे ब्रेक लाउणी इहदे उत्ते वी असी साडियां टीमां जिहड़ियां एजुकेट नूं लग लग पईआं करन, और इहनां नूं पूरा इह रजिस्टर देखण करन लग पए, इहनां दी गिनती फिगर करन लग पए, और इहनां दे उत्ते आउण वाले दिनां 'च वी असीं पूरी सख्ती करांगे कि तां जो कि साडी ट्रैफिक नूं इह किसे तरह दी प्रॉब्लम खड़ी ना करे। कोई नंबरिंग लगाउण दी कोई है कोई आने वाले समय अंदर भी कि किन्नी क इह है ने कि कित्थों कित्थों दा रहण वाला कौन कौन बंदा चला रिहा, कोई ऐसा दा डाटा? बिल्कुल जी, इन्हों का पूरा असी डाटा तैयार करांगे, पूरी नंबरिंग करांगे, कितों बंदे आए ने, कितने चला रहे हैं, कौन ने, कई बार बाहरों आके चला रहे हैं, कोई वारदात हो जाती है, किसी का समान लुटिया जाता मुड़ के पता नहीं लभदा नहीं गा, ये सारिया ही चीज़ा इन्हों के जे कित इन्हों के अपने कोई इन्हों हैड ने कोई वो कितने को किन्ने टोटल आ, ठीक है ना, ये सारा एक रिकॉर्ड बन यदा मेनटेन करांगे। सर, ये इनक्रोचमेंट की बड़ी समस्या हैगी, क्योंकि इनक्रोचमेंट का जिहड़ा डिपार्टमेंट है कॉरपोरेशन को आ, नाल तुसीं सहयोग कर सकते हो, उसके बारे भी कोई गलबात की गई इनक्रोचमेंट के हटाने बारे?
ਬਿਲਕੁਲ ਜੀ, ਸਾਡੀ ਕਾਰਪੋਰੇਸ਼ਨ ਨਾਲ ਪੂਰੀਆਂ ਮੀਟਿੰਗਾਂ ਹੋ ਗਈਆਂ, ਉਹ ਸਾਡਾ ਪੂਰਾ ਸਹਿਯੋਗ ਦੇਣਗੇ। ਅਸੀਂ ਸ਼ਹਿਰ ਨੂੰ ਠੀਕ ਕਰਨ ਵਾਸਤੇ ਸਾਰੇ ਰਲ ਕੇ ਕਰਾਂਗੇ, ਫਿਰ ਹੀ ਹੋਊਗਾ। ਕਾਰਪੋਰੇਸ਼ਨ ਹੋ ਗਈ, DC ਸਾਹਿਬ ਵੱਲੋਂ ਹੈਲਪ ਹੋਊਗੀ, ਕਮਿਸ਼ਨਰ ਸਾਹਿਬ ਸਾਡੇ ਵੱਲੋਂ ਸਾਰੇ ਸਾਨੂੰ ਗਾਈਡ ਕੀਤਾ ਜਾਂਦਾ, ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲੂਗਾ, ਫਿਰ ਇਹਦੇ ਨਾਲ ਆਪਾਂ ਟ੍ਰੈਫਿਕ ਦਾ ਹੱਲ ਕੱਢਣਾ। ਸਰ, ਇੱਕ ਦੇਖਣ 'ਚ ਆਇਆ ਵੀ ਬਾਈਕਸ ਵਗੈਰਾ ਜਾਂ ਜਿਹੜੇ ਕਿ ਬੁਲੇਟ ਵਗੈਰਾ ਨੇ, ਉਹ ਮਾਈਨਰ ਬੱਚੇ ਚਲਾ ਰਹੇ ਨੇ, ਸਟੂਡੈਂਟ ਚਲਾ ਰਹੇ ਨੇ, ਉਹਨਾਂ ਨੂੰ ਜ਼ਿਆਦਾ ਇਹ ਨੌਲੇਜ ਨਹੀਂ ਹੁੰਦੀ ਟ੍ਰੈਫਿਕ ਰੂਲਸ ਕਿਸ ਤਰ੍ਹਾਂ ਫੋਲੋ ਕਰਨੇ, ਉਸ ਦੇ ਬਾਰੇ ਕੁਝ ਕਾਰਵਾਈ ਕਰਨੀ ਆ। ਇਹਦੇ ਸੰਬੰਧੀ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰੂੰਗਾ ਕਿ ਜਦੋਂ ਵੀ ਉਹਨਾਂ ਦਾ ਬੱਚਾ ਜਿਹੜਾ ਛੋਟਾ ਜਿਹੜਾ ਬੱਚਾ ਜੋ ਉਹਦੀ ਨਹੀਂ ਉਹ ਟ੍ਰੈਫਿਕ ਦੇ ਵਿੱਚ ਆਪਣਾ ਕਰ ਸਕਦਾ, ਉਹਦੀ ਅਜੇ ਏਜ ਨਹੀਂ ਪੂਰੀ ਹੋਈ ਉਹਨੂੰ ਲਾਇਸੈਂਸ ਮਿਲਣ ਦੀ, ਬਿਲਕੁਲ ਉਹਨੂੰ ਛੋਟਾ ਵਹੀਕਲ ਨਾ ਦਿਓ, ਤਾਂ ਜੋ ਕਿ ਕੱਲ੍ਹ ਨੂੰ ਆਉਣ ਵਾਲੇ ਦਿਨ ਦੇ ਵਿੱਚ ਅਗਰ ਕੋਈ ਪ੍ਰੋਬਲਮ ਆ ਜਾਂਦੀ, ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਫਿਰ ਆਪਾਂ ਉਹ ਤੋਂ ਬਾਅਦ ਦੇ ਵਿੱਚ ਸੋਚਦੇ ਵੀ ਜੇ ਆਉਂਦੇ ਵੀ ਜੇ ਇੱਦਾਂ ਕਰ ਲੈਂਦੇ, ਬਾਅਦ ਵਿੱਚ ਜੇ ਹੱਥ ਨਹੀਂ ਆਉਂਦੀ। ਇਸ ਕਰਕੇ ਮੇਰੀ ਸਾਰੇ ਅਪੀਲ ਆ ਸਾਰੇ ਪੇਰੈਂਟਸ ਨੂੰ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪ ਛੱਡ ਕੇ ਆਓ ਜਾਂ ਜਿਹੜੀਆਂ ਗੱਡੀਆਂ ਵਗੈਰਾ ਲੱਗੀਆਂ ਉਹਨਾਂ ਦੇ ਥਰੂ ਭੇਜੋ, ਛੋਟੇ ਬੱਚਿਆਂ ਨੂੰ ਬਿਲਕੁਲ ਨਾ ਦੇਣ। ਔਰ ਮੈਂ ਇਹਦੇ 'ਚ ਇਹ ਵੀ ਕਹੂੰਗਾ ਕਿ ਜਿਹੜੇ ਸਕੂਲ ਨੇ ਕਾਲਜ ਨੇ ਉਹ ਵੀ ਇੱਥੇ ਧਿਆਨ ਦੇਣ ਕਿ ਮੇਰੇ ਕੋਲ ਜਿਹੜੇ ਸਾਡੇ ਸਕੂਲ ਕਾਲਜ 'ਚ ਬੱਚੇ ਆ ਰਹੇ ਆ ਉਹ ਕਿਹਨਾਂ ਚੀਜ਼ਾਂ ਦੇ ਉੱਤੇ ਆ ਰਹੇ ਆ, ਉਹ ਕਿੱਥੇ ਖੜੀਆਂ ਕਰ ਰਹੇ ਆ। ਇਹ ਨਹੀਂ ਵੀ ਉਹ ਆ ਕੇ ਸਕੂਲ ਦੇ ਬਾਹਰ ਵਹੀਕਲ ਲਾ ਦੇਣ ਜਾਂ ਰੋਡ 'ਤੇ ਲਾ ਜਾਣ, ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਆ। ਅਗਰ ਆਪਾਂ ਸਕੂਲ ਦੇ ਵਿੱਚ ਕੋਈ ਬੱਚੇ ਲਏ ਆ, ਉਹਨਾਂ ਨੂੰ ਆਪਾਂ ਪ੍ਰੋਪਰ ਉਹਨਾਂ ਤੋਂ ਫੀਸ ਲੈਂਦੇ ਹਾਂ, ਉਹਨਾਂ ਨੂੰ ਪੜ੍ਹਾਉਂਦੇ ਹਾਂ, ਤਾਂ ਕਿੱਦਾਂ ਆਉਂਦੇ ਕਿੱਦਾਂ ਘਰੇ ਜਾਂਦੇ ਉਹਨਾਂ ਦੀ ਵੀ ਪ੍ਰੋਪਰ ਜ਼ਿੰਮੇਵਾਰੀ ਬਣਦੀ। ਉਹਨਾਂ ਦਾ ਵੀ ਕਾਫੀ ਜ਼ਿਆਦਾ ਹੈਗੇ, ਜਾਣੀ ਕਿ ਬਾਅਦ ਵੀ ਗੱਲ ਕਰ ਲਈ, ਇੰਸਟੀਚਿਊਟ ਜਿਹੜੇ ਕਾਫੀ ਨੇ ਉਹਨਾਂ ਦੇ ਬਾਹਰ ਵੀ ਕਾਫੀ ਜ਼ਿਆਦਾ ਪਾਰਕਿੰਗ ਲੱਗੀ ਹੁੰਦੀ ਸਰ। ਬਿਲਕੁਲ ਜੀ, ਹੁਣ ਦੇਖੋ ਇੱਕ ਇੰਸਟੀਚਿਊਟ ਬਣ ਗਿਆ ਅਤੇ ਉਹਨੇ ਹੁਣ ਉਹਦੇ ਕੋਲ ਜਗ੍ਹਾ ਪਾਰਕਿੰਗ ਦੀ ਹੈ ਨਹੀਂ, ਲੇਕਿਨ ਉਹ ਪੁਰਾਣੇ ਬਣਾ ਚੁੱਕੇ ਆ, ਭਾਵੇਂ ਉਹ ਕਿਸ ਤਰ੍ਹਾਂ ਬਣਾਏ, ਉਹਨਾਂ ਨੇ ਕਿੱਦਾਂ ਪਰਮਿਸ਼ਨ ਲਈ ਆ, ਇਹ ਹੁਣ ਪੁਰਾਣੀ ਗੱਲ ਹੋ ਚੁੱਕੀ ਆ, ਲੇਕਿਨ ਹੁਣ ਤੋਂ ਅਸੀਂ ਜੇ ਉਹਨਾਂ ਦੇ ਜਿਹੜੇ ਰੋਡ ਨੂੰ ਕੋਈ ਇੱਦਾਂ ਬਲੌਕ ਕਰਦੇ ਕੁਛ ਕਰਦੇ, ਅਸੀਂ ਉਹਨਾਂ 'ਤੇ ਸਖਤੀ ਨਾਲ ਕਾਰਵਾਈ ਕਰਾਂਗੇ। ਜੇ ਇਹਦੇ ਵਿੱਚ ਕੋਈ ਸਮੱਸਿਆ ਸਾਨੂੰ ਆਈ ਤਾਂ ਅਸੀਂ ਜਿਹੜਾ ਉਸ ਇੰਸਟੀਚਿਊਟ ਦਾ ਮਾਲਕ ਆ ਉਹਦੇ ਵੀ ਕਾਰਵਾਈ ਕਰਾਂਗੇ। ਪੰਨਾ ਸਾਹਿਬ, ਗੱਲਾਂ ਕਾਫੀ ਜ਼ਿਆਦਾ ਹੋਈਆਂ, ਮੀਟਿੰਗਾਂ ਦਾ ਦੌਰ ਕਾਫੀ ਜ਼ਿਆਦਾ ਚੱਲੇ, ਕਾਫੀ ਕੁਛ ਕਿਹਾ ਗਿਆ ਵੀ ਸ਼ਹਿਰ ਨੂੰ ਐਸਾ ਸੁਧਾਰ ਦੇਵਾਂਗੇ, ਪਰ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਤਾਂ ਮਿਲ ਗਿਆ, ਪਰ ਸਮਾਰਟ ਸਿਟੀ ਜਿਹੜੀ ਵਿਖਾਈ ਨਹੀਂ ਦਿੰਦੀ। ਕਿਆ ਜਿਹੜੀ ਚੀਜ਼ਾਂ ਤੁਸੀਂ ਕਹਿ ਰਹੇ ਹੋ ਇੰਪਲੀਮੈਂਟੇਸ਼ਨ ਹੋਣਗੀਆਂ? ਤੁਸੀਂ ਸਹਿਯੋਗ ਦਿਓ, ਮਾਲਕ ਕਿਰਪਾ ਕਰਨ, ਅਸੀਂ ਦਿਨ ਰਾਤ ਮਿਹਨਤ ਕਰਕੇ ਪੂਰਾ ਕਰਾਂਗੇ। ਪਰ ਇੱਕ ਹੋਰ ਇਹਦੇ ਵਿੱਚ ਛਵੀ ਜਿਹੜੀ ਹੈ ਪੁਲਿਸ ਦੀ, ਛਵੀ ਵੀ ਸੁਧਾਰਨੀ ਨਾਲ ਤੁਹਾਨੂੰ ਪਵੇਗੀ, ਕਿਉਂਕਿ ਇੱਕ ਛਵੀ ਬਣ ਚੁੱਕੀ ਹੈ ਵੀ ਟ੍ਰੈਫਿਕ ਪੁਲਿਸ ਕਾਲ ਕਰਕੇ ਜਿਹੜੀ ਕਿ ਉਹ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੀ ਬਜਾਏ ਜਿਹੜੇ ਕਿ ਟਾਰਗੇਟ ਮਿਲੇ ਹੁੰਦੇ ਉੱਪਰੋਂ ਚਲਾਨ ਕੱਟਣੇ, ਉਸ ਦੀ ਛਵੀ ਨੂੰ ਵੀ ਸੁਧਾਰਨਾ ਪਵੇਗਾ। ਹਾਂ, ਇਹਦੇ ਵਿੱਚ ਮੈਂ ਇੱਕ ਦੱਸਣਾ ਚਾਹੁੰਦਾ, ਕੋਈ ਅਸੀਂ ਕਰੀਬ ਜਿਹੜਾ ਆ, ਜਿਹੜੇ ਹੁਣ ਸਾਡੇ ਚਲਾਨ ਆ, ਸਾਡੇ ਕੋਲ 70 ਮੋਟਰਸਾਈਕਲ ਜਿਹੜੇ ਆ ਉਹ ਕਰੀਬ ਚੱਲਣਗੇ ਸ਼ਹਿਰ 'ਚ, ਜਿਨ੍ਹਾਂ ਦੇ ਕੋਲ ਚਲਾਨ ਬੁੱਕਾਂ ਹੋਣਗੀਆਂ, ਸਾਡੇ ਇੰਸਪੈਕਟਰ ਹੋਣਗੇ ਗੱਡੀਆਂ ਦੇ ਵਿੱਚ, ਉਹਨਾਂ ਕੋਲ ਚਲਾਨ ਬੁੱਕਾਂ ਹੋਣਗੀਆਂ। ਜਿਹੜੇ ਸਾਡੇ ਪੁਆਇੰਟ ਆ ਕੋਈ ਕਰੀਬ 125 ਦੇ ਲਾਗੇ, 125-130 ਪੁਆਇੰਟ ਬਣਨਗੇ, ਜਿਹੜੇ ਸਟੈਂਡਿੰਗ ਪੁਆਇੰਟ ਹੋਣਗੇ, ਉਹਨਾਂ ਦਾ ਕੰਮ ਆ ਟ੍ਰੈਫਿਕ ਰੈਗੂਲੇਟ ਕਰਨਾ। ਉਹਨਾਂ ਕੋਲ ਕੋਈ ਚਲਾਨ ਬੁੱਕ ਨਹੀਂ ਹੋਊਗੀ, ਉਹਦਾ ਕੰਮ ਟੋਟਲੀ ਵਿਸਲ ਮਾਰ ਕੇ ਆਪਣਾ ਏਰੀਆ ਕਲੀਅਰ ਕਰਨਾ। ਔਰ ਜਿਹੜੀਆਂ ਇਹ ਟੀਮਾਂ ਸਾਡੀਆਂ ਮੋਟਰਸਾਈਕਲ 'ਤੇ ਟੀਮਾਂ ਹੋਣਗੀਆਂ, ਇਹ ਚਲਾਨ ਕੱਟਣਗੀਆਂ, ਇਹਨਾਂ ਦੇ ਨਾਕੇ ਲੱਗਣਗੇ, ਇਹ ਪੈਟਰੋਲਿੰਗ ਕਰਨਗੀਆਂ, ਇਹੋ ਹੀ ਚਲਾਨ ਕੱਟਣਗੇ, ਤਾਂ ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਹ ਨਾ ਕਹੇ ਵੀ ਚੌਂਕ ਦੇ ਵਿੱਚ ਜਾਮ ਲੱਗਾ ਔਰ ਉਹ ਚਲਾਨ ਕੱਟਣ 'ਤੇ ਆ ਨਾ। ਜਾਮ ਲੱਗਾ ਅਤੇ ਜਿਹੜੀ ਸਾਡੀ ਟੀਮ ਲੱਗੀ ਚੌਂਕ ਦੇ ਵਿੱਚ, ਸਟੈਂਡਿੰਗ ਟੀਮ ਕੰਮ ਕਰ ਰਹੀ ਆ, ਉਹਦਾ ਕੰਮ ਆ ਜਾਮ ਨੂੰ ਕਢਾਉਣਾ। ਜਿਹੜੀ ਸਾਡੀ ਟੀਮ ਚਲਾਨ ਕੱਟਣ 'ਤੇ ਲੱਗੀ ਹੋਊਗੀ, ਉਹ ਪ੍ਰੋਪਰ ਰੋਡ ਚੌਂਕ 'ਚ ਨਹੀਂ ਲੱਗੀ ਹੋਊਗੀ, ਉਹ ਆਪਣੇ ਇਹਨਾਂ ਪੁਆਇੰਟਾਂ 'ਤੇ ਲੱਗਣਗੀ, ਜਿੱਥੋਂ ਕਿਤੇ ਉਹਨਾਂ ਦੇਖਿਆ ਵੀ ਕੋਈ ਟ੍ਰੈਫਿਕ ਦੀ ਉਲੰਘਣਾ ਕਰਦੇ, ਉਹਨਾਂ ਦੇ ਉੱਤੇ ਸਖਤੀ ਕਰਨਗੇ। ਸਰ, ਆਉਣ ਵਾਲੇ ਸਮੇਂ ਅੰਦਰ ਤੁਸੀਂ ਜਿਵੇਂ 3 ਦਿਨ ਦਾ ਸਮਾਂ ਦਿੱਤਾ, ਕਿਆ ਉਮੀਦ ਕੀਤੀ ਜਾ ਸਕਦੀ ਜੋ ਤੁਸੀਂ ਆਖਿਆ ਵੀ ਉਹ ਇੰਪਲੀਮੈਂਟ ਹੋਊਗਾ ਔਰ ਜਿਹੜਾ ਸ਼ਹਿਰ ਹੈ ਵਾਕਈ ਸਮਾਰਟ ਬਣੂਗਾ? ਬਿਲਕੁਲ ਜੀ, ਸਾਡੀ ਪੂਰੀ ਕੋਸ਼ਿਸ਼ ਆ ਔਰ ਅਸੀਂ ਇਹਨੂੰ ਪੂਰਾ ਕਰਾਂਗੇ। ਸਾਨੂੰ ਸ਼ਹਿਰ ਵਾਸੀਆਂ ਦਾ ਸਹਿਯੋਗ ਚਾਹੀਦਾ, ਤੁਹਾਡਾ ਸਹਿਯੋਗ ਚਾਹੀਦਾ, ਔਰ ਅਸੀਂ ਇਹਨੂੰ 100% ਜਿਹੜਾ ਇਹਨੂੰ ਟ੍ਰੈਫਿਕ ਨੂੰ ਕਲੀਅਰ ਕਰਕੇ ਆਉਣ ਵਾਲੇ ਟਾਈਮ 'ਚ ਵਧੀਆ ਟ੍ਰੈਫਿਕ ਲਾਈਟ ਦੇਵਾਂਗੇ। ਜੇ ਸਹਿਯੋਗ ਨਹੀਂ ਕੋਈ ਕਰਦਾ ਤਾਂ ਸਖਤ ਕਾਰਵਾਈ ਵੀ ਕੀਤੀ ਜਾਏਗੀ? ਜੇ ਕੋਈ ਨਹੀਂ ਕਰੂਗਾ ਤਾਂ ਫਿਰ ਉਹਦੇ ਵਾਸਤੇ ਕਾਨੂੰਨ ਤਾਂ ਬਣਿਆ, ਉਹ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਤਾਂ ਪਿਆਰ ਨਾ ਹੋ ਜਾਵੇ, ਜੇ ਕੋਈ ਨਹੀਂ ਪਿਆਰ ਨਾ ਕਰਦਾ ਤਾਂ ਫਿਰ ਸਖਤੀ ਨਾਲ ਜੋ ਕਰਾਂਗੇ। ਅਤੇ ਇਹਨੇ DCP ਪਰਮਿੰਦਰ ਸਿੰਘ ਪੰਡਾਲ ਜਿਨ੍ਹਾਂ ਵੱਲੋਂ ਆਖਿਆ ਗਿਆ ਵੀ ਹੁਣ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿ ਅੰਮ੍ਰਿਤਸਰ ਵਿੱਚ ਜਿਹੜੀ ਟ੍ਰੈਫਿਕ ਕੰਜੈਸ਼ਨ ਦੀ ਸਮੱਸਿਆ, ਉਸ ਤੋਂ ਨਿਮਟਣ ਵਾਸਤੇ ਜਿਹੜੀ ਕਿ ਇੱਕ ਵੱਖਰੀ ਰਣਨੀਤੀ ਬਣਾਈ ਗਈ ਹੈ, ਔਰ ਉਹਨਾਂ ਨੇ ਲੋਕਾਂ ਨੂੰ ਵੀ ਖਾਸ ਕਰਕੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਹੈ ਬਈ ਜਿਹੜੀਆਂ ਆਪਣੀਆਂ ਇਨਕਰੋਚਮੈਂਟਸ ਨੇ ਉਹਨੂੰ ਹਟਾਉਣ, ਅਤੇ ਜਿਹੜੀਆਂ ਰੋਂਗ ਪਾਰਕਿੰਗਸ ਨੇ ਉਹ ਵੀ ਹੁਣ ਤਰੀਕੇ ਨਾਲ ਗੱਡੀਆਂ ਲਗਾਉਣ, ਨਹੀਂ ਤਾਂ ਆਉਣ ਵਾਲੇ ਸਮੇਂ ਅੰਦਰ ਪੁਲਿਸ ਜਿਹੜੀ ਕਿ ਸਖਤ ਕਾਰਵਾਈ ਕਰਨ ਨੂੰ ਮਜਬੂਰ ਹੋਵੇਗੀ, ਕਿਉਂਕਿ ਲਗਾਤਾਰ ਅੰਮ੍ਰਿਤਸਰ ਦਾ ਟ੍ਰੈਫਿਕ ਜਿਹੜਾ ਕਿ ਉਹ ਉਲਝਿਆ ਹੋਇਆ, ਲਗਾਤਾਰ ਸੜਕਾਂ ਜਾਮ ਦੀ ਚਪੇਟ ਵਿੱਚ ਨੇ, ਜਿਸ ਕਰਕੇ ਲਗਾਤਾਰ ਜਿਹੜੇ ਕਿ ਲੋਕ ਨੇ ਜਿਹੜੇ ਸੜਕਾਂ 'ਤੇ ਚੱਲਦੇ ਨੇ ਉਹਨਾਂ ਨੂੰ ਟ੍ਰੈਫਿਕ ਕੰਜੈਸ਼ਨ ਨਾਲ 2-4 ਹੋਣਾ ਪੈਂਦਾ ਅਤੇ ਸਮਾਂ ਬਰਬਾਦ ਹੁੰਦਾ। ਇਸ ਲਈ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਹੇ ਨੇ ਸ਼ਹਿਰ ਦੀ ਟ੍ਰੈਫਿਕ ਨੂੰ ਸੁਧਾਰਨ ਵਾਸਤੇ, ਉੱਥੇ ਲੋਕਾਂ ਦਾ ਵੀ ਫਰਜ਼